ਕੋਚਿੰਗ ਸੈਂਟਰ ਤੇ ਤੁਹਾਡਾ ਸਵਾਗਤ ਹੈ। ਆਪਣਾ ਓਮਸ ਲਾ ਜਿਹੜਾ ਟੌਪਿਕ ਚੱਲ ਰਿਹਾ ਸੀ ਆਪਾਂ ਉਹੀਓ ਕੰਟੀਨਿਊ ਕਰਦੇ ਹਾਂ ਕਿ ਆਪਾਂ ਕਿਹਦੇ ਸੀ ਵਿੱਚ ਬੀ ਇਜ਼ ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਆਈ ਆਰ ਹਨਾ ਆਈ। ਹੁਣ ਆਪਾਂ ਜਦੋਂ ਡਾਇਰੈਕਟਲੀ ਪ੍ਰੋਪੋਰਸ਼ਨਲ ਸਿੱਧਾ ਅਨੁਪਾਤੀ ਦਾ ਸਾਈਨ ਹਟਾਉਂਦੇ ਹਾਂ ਤਾਂ ਫਿਜ਼ਿਕਸ ਦੇ ਵਿੱਚ ਆਲਵੇਜ਼ ਇੱਕ ਕਾਂਸਟੈਂਟ ਐਡ ਹੁੰਦਾ, ਠੀਕ ਹੈ। ਤਾਂ ਇਸ ਕਾਂਸਟੈਂਟ ਨੂੰ ਆਪਾਂ ਕੀ ਬੋਲਦੇ ਹਾਂ ਬੱਚੇ, ਰੈਜ਼ਿਸਟੈਂਸ ਬੋਲਦੇ ਹਾਂ। ਉਹਦੇ ਆਪਾਂ ਮੈਂ ਤਿੰਨਾਂ ਦੀ ਡੈਫੀਨੇਸ਼ਨ ਲਿਖ ਲਈ ਹੈ। ਵੀ ਕੀ ਹੈ? ਵੋਲਟੇਜ ਜਾਂ ਪੋਟੈਂਸ਼ੀਅਲ ਡਿਫਰੈਂਸ। ਆਈ ਕੀ ਹੈ ਬੱਚੇ? ਕਰੰਟ, ਠੀਕ ਹੈ। ਤੇ ਆਰ ਕੀ ਹੈ? ਰੈਜ਼ਿਸਟੈਂਸ ਹੈ, ਠੀਕ ਹੈ। ਹੁਣ ਇਸ ਫਾਰਮੂਲੇ ਦੇ ਵਿੱਚੋਂ ਅਗਰ ਆਪਾਂ ਨੇ ਕਰੰਟ ਦੀ ਵੈਲਿਊ ਕੱਢਣੀ ਹੈ, ਸਪੋਜ਼ ਆਈ ਦੀ ਵੈਲਿਊ, ਆਈ ਦੀ ਵੈਲਿਊ ਆਪਾਂ ਨੇ ਅਗਰ ਫਾਈਂਡ ਆਊਟ ਕਰਨੀ ਹੈ ਤਾਂ ਆਰ ਇਹਦੇ ਨਾਲ ਮਲਟੀਪਲਾਈ ਜੇ ਬੱਚੇ ਇੱਧਰ ਜਾ ਕੇ ਕੀ ਹੋ ਜਾਏਗਾ? ਡਿਵਾਈਡ ਹੋ ਜਾਏਗਾ ਤੇ ਕੀ ਬਣ ਗਿਆ ਆਪਣੇ ਕੋਲੇ? ਵੀ ਅਪੋਨ ਆਰ। ਇਹਦੇ ਬੇਸ ਤੇ ਐਮਸੀਕਿਊ ਆ ਜਾਂਦੇ ਹੁੰਦੇ ਬੱਚੇ ਪੇਪਰ ਦੇ ਵਿੱਚ ਕਿ ਜਿਹੜਾ ਆਈ ਹੈ ਕਰੰਟ, ਆਪਾਂ ਨੂੰ ਕੀ ਪਤਾ ਲੱਗਿਆ ਕਿ ਉਹ ਡਾਇਰੈਕਟਲੀ ਪ੍ਰੋਪੋਰਸ਼ਨਲ ਹੈ ਵੋਲਟੇਜ ਦੇ ਤੇ ਇਨਵਰਸਲੀ ਪ੍ਰੋਪੋਰਸ਼ਨਲ ਹੈ ਰੈਜ਼ਿਸਟੈਂਸ ਦੇ, ਠੀਕ ਹੈ। ਹੁਣ ਇੱਥੋਂ ਆਪਾਂ ਇਹਨੂੰ ਲਾਈਨ 'ਚ ਵੀ ਲਿਖਾਂਗੇ। ਡਾਇਰੈਕਟਲੀ ਪ੍ਰੋਪੋਰਸ਼ਨ ਪ੍ਰੋਪੋਰਸ਼ਨਲ ਆਪਣੇ ਕੋਲੇ ਕਰੰਟ ਹੈ ਉਹ ਡਾਇਰੈਕਟਲੀ ਪ੍ਰੋਪੋਰਸ਼ਨਲ ਹੈ ਵੋਲਟੇਜ ਦੇ, ਠੀਕ ਹੈ। ਤੇ ਜਿਹੜਾ ਇਨਵਰਸਲੀ ਪ੍ਰੋਪੋਰਸ਼ਨਲ ਹੈ ਉਹ ਕੀ ਦੇ ਹੈ? ਰੈਜ਼ਿਸਟੈਂਸ ਦੇ ਹੈ। ਇਹਨਾਂ ਦੋਨਾਂ ਤੋਂ ਬਹੁਤ ਜ਼ਿਆਦਾ ਨੂਮੈਰੀਕਲਸ ਬਣਦੇ ਆ, ਉਹ ਆਪਾਂ ਹੁਣ ਡਿਟੇਲ 'ਚ ਕਰਦੇ ਹਾਂ। ਸਪੋਜ਼ ਤੁਹਾਨੂੰ ਨੂਮੈਰੀਕਲ ਦਿੱਤਾ ਹੁੰਦਾ ਕਿ ਅਗਰ ਆਪਾਂ ਵੋਲਟੇਜ ਨੂੰ ਡਬਲ ਕਰ ਦਈਏ, ਠੀਕ ਹੈ, ਕਿ ਅਗਰ ਆਪਾਂ ਹੁਣ ਆਪਣੇ ਕੋਲ ਫਾਰਮੂਲਾ ਕੀ ਹੈ ਬੱਚੇ? ਆਈ ਇਜ਼ ਪ੍ਰੋਪੋਰਸ਼ਨਲ ਟੂ ਵੀ। ਅਗਰ ਕਹਿੰਦਾ ਆਪਾਂ ਵੋਲਟੇਜ ਨੂੰ ਡਬਲ ਕਰ ਦਈਏ ਤਾਂ ਕਰੰਟ ਤੇ ਕੀ ਇਫੈਕਟ ਹੋਏਗਾ, ਠੀਕ ਹੈ। ਇਹ ਤੁਹਾਡਾ ਕੁਐਸਚਨ ਜਿਹੜਾ ਹੈਗਾ ਪ੍ਰੀਵੀਅਸ ਈਅਰ ਦੇ ਵਿੱਚ ਇੱਦਾਂ ਦੇ ਆਏ ਹੋਏ, ਠੀਕ ਹੈ। ਹੁਣ ਆਪਾਂ ਨੇ ਕੀ ਕੀਤਾ? ਵੋਲਟੇਜ ਨੂੰ ਅਗਰ ਆਪਾਂ ਨੇ ਡਬਲ ਕਰਤਾ, ਵੀ ਦੀ ਜਗ੍ਹਾ ਤੇ ਟੂ ਵੀ ਕਰਤਾ, ਤਾਂ ਜਿਹੜਾ ਕਰੰਟ ਹੈ ਉਹ ਵੀ ਆਪਣਾ ਕੀ ਹੋ ਜਾਏਗਾ? ਡਬਲ ਹੋ ਜਾਏਗਾ, ਕਿਉਂਕਿ ਇਹ ਕੀ ਹੈ? ਡਾਇਰੈਕਟਲੀ ਪ੍ਰੋਪੋਰਸ਼ਨਲ ਨੇ, ਠੀਕ ਹੈ। ਨੈਕਸਟ ਅਗਰ ਆਪਾਂ ਨੇ ਵੋਲਟੇਜ ਨੂੰ 4 ਟਾਈਮ ਕਰਤਾ ਤਾਂ ਕਰੰਟ ਵੀ ਆਪਣਾ ਕੀ ਹੋ ਜਾਊਗਾ? 4 ਟਾਈਮ ਹੋ ਜਾਊਗਾ। ਗੱਲ ਸਮਝ ਲੱਗੀ ਕਿ ਜਿੰਨੀ ਆਪਾਂ ਵੋਲਟੇਜ ਵਧਾਈ ਜਾਵਾਂਗੇ ਕਰੰਟ ਆਪਣਾ ਉਨਾ ਇਨਕਰੀਜ਼ ਕਰੀ ਜਾਊਗਾ, ਬਿਕੋਜ਼ ਦੋਨੋਂ ਕੀ ਹੈ? ਸਿੱਧਾ ਅਨੁਪਾਤੀ ਨੇ, ਡਾਇਰੈਕਟਲੀ ਪ੍ਰੋਪੋਰਸ਼ਨਲ ਨੇ। ਹੁਣ ਇਸ ਦੇ ਉਲਟ ਅਗਰ ਆਪਾਂ ਇਹਦਾ ਰਿਲੇਸ਼ਨ ਆਪਾਂ ਆਰ ਨਾਲ ਲਈਏ, ਇਨਵਰਸਲੀ ਪ੍ਰੋਪੋਰਸ਼ਨਲ ਨੂੰ ਆਪਾਂ 1 ਅਪੋਨ ਨਾਲ ਰਿਪਰੈਜ਼ੈਂਟ ਕਰਦੇ ਆ, ਯਾਨੀ ਉੱਪਰ 1 ਆਏਗਾ ਨੀਚੇ ਉਹ ਕੁਆਂਟੀਟੀ ਆਏਗੀ। ਇਸ ਨੂੰ ਆਪਾਂ ਕਹਿੰਦੇ ਆ ਇਨਵਰਸਲੀ ਪ੍ਰੋਪੋਰਸ਼ਨਲ ਜਾਂ ਉਲਟ ਅਨੁਪਾਤੀ। ਉਲਟ ਅਨੁਪਾਤੀ ਦਾ ਮਤਲਬ ਕੀ ਹੈ ਬੱਚੇ? ਅਗਰ ਆਪਾਂ ਆਰ ਨੂੰ ਡਬਲ ਕਰਦੇ ਆ, ਯਾਨੀ ਕਿ ਅਗਰ ਆਪਾਂ ਆਰ ਨੂੰ 2R ਕਰਦੇ, ਠੀਕ ਹੈ, ਤਾਂ ਜਿਹੜਾ ਕਰੰਟ ਹੈ ਉਹ ਕੀ ਰਹਿ ਜਾਊਗਾ ਬੱਚੇ? ਹਾਫ ਰਹਿ ਜਾਊਗਾ, ਆਈ ਬਾਈ 2 ਬਣ ਜਾਊਗਾ, ਠੀਕ ਹੈ। ਅਗਰ ਇਹਨੂੰ ਆਪਾਂ ਹਾਫ ਕਰ ਦਈਏ ਆਰ ਨੂੰ, ਆਰ ਦੀ ਜਗ੍ਹਾ ਤੇ ਆਰ ਬਾਈ 2R ਕਰ ਦਈਏ, ਆਰ ਬਾਈ 2 ਕਰ ਦਈਏ, ਤਾਂ ਜਿਹੜਾ ਕਰੰਟ ਹੈ ਉਹ ਕੀ ਹੋ ਜਾਏਗਾ? ਟਵਾਈਸ ਹੋ ਜਾਏਗਾ। ਗੱਲ ਸਮਝ ਲੱਗ ਗਈ? ਉਲਟ ਅਨੁਪਾਤੀ ਹੈ। ਅਗਰ ਇਹਨੂੰ ਡਾਇਰੈਕਟਲੀ ਜਿੰਨਾ ਵਧਾਵਾਂਗੇ ਇਹਨੂੰ, ਜਿੰਨਾ ਵਧਾਵਾਂਗੇ ਆਪਾਂ ਵੋਲਟੇਜ ਨੂੰ ਕਰੰਟ ਉਨਾ ਇਨਕਰੀਜ਼ ਹੋਊਗਾ, ਲੇਕਿਨ ਰੈਜ਼ਿਸਟੈਂਸ ਆਪਾਂ ਜਿੰਨੀ ਵਧਾਵਾਂਗੇ ਕਰੰਟ ਉਨਾ ਘਟੂਗਾ। ਜਿੰਨਾ ਆਪਾਂ ਰੈਜ਼ਿਸਟੈਂਸ ਨੂੰ ਘਟਾਵਾਂਗੇ ਉਨਾ ਕਰੰਟ ਕੀ ਹੋ ਰਿਹਾ? ਵਧ ਰਿਹਾ ਬੱਚੇ। ਆ ਦੇਖੋ ਇਸ ਨੂੰ ਆਪਾਂ ਕੀ ਕੀਤਾ? ਵਧਾਇਆ ਰੈਜ਼ਿਸਟੈਂਸ ਨੂੰ ਤਾਂ ਕਰੰਟ ਕੀ ਹੋ ਗਿਆ? ਡਿਕਰੀਜ਼ ਹੋ ਗਿਆ। ਇੱਥੇ ਜਿਹੜੀ ਕੁਆਂਟੀਟੀ ਇਨਕਰੀਜ਼ ਹੋ ਰਹੀ ਸੀ ਤਾਂ ਇੱਧਰਲੀ ਵੀ ਇਨਕਰੀਜ਼ ਹੋ ਰਹੀ ਸੀ। ਇਹ ਆਪਣਾ ਕੀ ਹੈ? ਡਾਇਰੈਕਟ। ਇਹਦੇ ਵਿੱਚ ਆਪਾਂ ਨੇ ਰੈਜ਼ਿਸਟੈਂਸ ਨੂੰ ਡਿਕਰੀਜ਼ ਕਰਤਾ ਬਟ ਕਰੰਟ ਕੀ ਹੋ ਗਿਆ? ਇਨਕਰੀਜ਼ ਹੋ ਗਿਆ। ਇਹ ਆਪਣਾ ਕੀ ਹੋ ਗਿਆ ਬੱਚੇ? ਉਲਟ ਅਨੁਪਾਤੀ ਹੋ ਗਿਆ, ਠੀਕ ਹੈ। ਨੈਕਸਟ ਆਪਣਾ ਟੌਪਿਕ ਹੈ, ਨੈਕਸਟ ਆਪਾਂ ਹੁਣ ਡਿਟੇਲ ਪੜਾਂਗੇ ਬੱਚੇ ਰੈਜ਼ਿਸਟੈਂਸ ਦੇ ਬਾਰੇ ਵਿੱਚ। ਰੈਜ਼ਿਸਟੈਂਸ ਹੁੰਦਾ ਕੀ ਹੈ? ਸਪੋਜ਼ ਇੱਕ ਤੁਸੀਂ ਖਾਲੀ ਰੋਡ ਦੇ ਉੱਪਰ ਮੂਵ ਕਰ ਰਹੇ ਹੋ, ਠੀਕ ਹੈ, ਇੱਕ ਮਿੰਟ। ਸਪੋਜ਼ ਤੁਸੀਂ ਖਾਲੀ ਰੋਡ ਦੇ ਉੱਪਰ ਮੂਵ ਕਰ ਰਹੇ ਹੋ ਤਾਂ ਤੁਸੀਂ ਕੀ ਹੈ? ਆਰਾਮ ਨਾਲ ਅੱਗੇ ਵੱਲ ਜਾ ਸਕਦੇ ਹੋ,
बट उस रोड के उपर अगर नंबर ऑफ ऑबस्टैकल्स आ जाए यानी कि बहुत सारिया प्रॉब्लम्स ने ठीक है यानी कि बहुत सारे लोग ने सपोज करो उ बहुत ज़्यादा भीड़ है तो तुम की करोगे कद इस वजे कदे उस वजे अगे जाना तो होजूगा औखा होगा यानी कि उत्थे की हो रही है कोलिजन हो रही है तुम टकरा रहे हो लोगों के नाल करके तो अगे जाना औखा हो रहा है। सेम केस की होंगे कि जो आप किसी भी वायर के करंट पास करते हैं तो वो रस्ते जिन्निया भी दिक्कत आदि ने जिन्निया भी कोलिजनस आदियां ने उन्होंने आप कहने बच्चे रजिस्टेंस कहने ठीक है। हुण आप रजिस्टेंस की की करांगे डेफिनेशन लिखांगे रेजिस्टेंस दी बच्चे प्रॉपर्टी है एक कि कंडक्टर दी कंडक्टर यानी कि जिदे विचों करंट फ्लो करता है ठीक है। इट इज़ द प्रॉपर्टी ऑफ अ कंडक्टर ड्यू टू विच जिस दे कारण इट अपोजिज अपोज हुंदा रोकना अपोजिज द फ्लो ऑफ करंट ठीक है बच्चे थ्रो इट द वायर इज कॉल्ड रेजिस्टेंस ठीक है बच्चे। प्रॉपर्टी ऑफ अ कंडक्टर ड्यू टू विच इट अपोजिज द फ्लो ऑफ करंट थ्रू द कंडक्टर या थ्रो कंडक्टर पाया ना पाया तो इट पा दो ठीक है। यह वो गुण है यानी कि किसी भी मटीरियल का कंडक्टर का जिदे करके करता अपोज करता बच्चे अपोज हों रोकना या रुकावट पैदा करना किस दे रस्ते दे विच करंट दे रस्ते दे विच अगर अपने कोई भी कंडक्टर है सपोज उहदे विचों करंट की है मूव कर रहा अपने कोले ठीक है। उस करंट के रस्ते दे विच जिन्नी भी रुकावट पैदा कर रहे हैं उसनू आपां की बोलांगे रेजिस्टेंस। रेजिस्टेंस की करता है अपोज करता है यानी कि रोकता है करंट नू अगे वधन तो ठीक है। हुण आपां ने कीता सी बच्चे ओम्स ला ठीक है V इज इक्वल टू आई आर हुण उत्थों आपां ने अगर रेजिस्टेंस की आपां डेफिनेशन बनाईए आर इज इक्वल टू की बन गया इधर जाके डिवाइड हो जाएगा वी अपॉन आई यानी कि बोलेंगे अपन इट इज़ द रेशो ऑफ वोल्टेज अप्लाइड अक्रॉस द कंडक्टर टू द करंट पास थ्रू द कंडक्टर यानी कि आपने किसी भी कंडक्टर के उपर जिनी वोल्टेज अप्लाई की है तो जिन्ना करंट पास किया उन्होंने दोनों की आप रेशो लवेंगे तो अपने को आऊगा बच्चे रेजिस्टेंस आऊगा ठीक है। यदा हूँ यूनिट यूनिट की होंगे यदा ओम इनू सिंबल यदा हैगा इदा बच्चे ओम ठीक है। हुण अगर आपने ओम की डेफिनेशन देनी है वन ओम की इक्वल होंगे अगर यदा यूनिट ओम है तो यदा पोटेंशियल डिफरेंस का यूनिट की होंगे वोल्ट करंट का की होंगे एम्पीयर। हुण आप इन तिना यूज करके की करांगे इहदी डेफिनेशन बना देंगे ठीक है बच्चे। वन ओम इज अ रेजिस्टेंस इन अ कंडक्टर ऑफ अ कंडक्टर एक की है रेजिस्टेंस है बच्चे एक कंडक्टर दा व्हेन अ पोटेंशियल डिफरेंस पोटेंशियल डिफरेंस आपने कितना अप्लाई किया बच्चे वन वोल्ट डिफरेंस ऑफ वन वोल्ट इज अप्लाइड जो आप करते हैं एक टू द एंड टू इट्स एंड करंट ऑफ वन एम्पीयर फ्लोज थ्रू इट
ਕਹਿਣ ਦਾ ਮਤਲਬ ਕੀ ਹੈ ਬੱਚੇ, 1 ਓਮ ਉਹ ਰੈਜ਼ਿਸਟੈਂਸ ਹੈ ਆਪਣੇ ਕੋਲੇ, ਜਦੋਂ ਕਿਸੇ ਵੀ ਕੰਡਕਟਰ ਤੇ ਆਪਾਂ 1 ਪੋਟੈਂਸ਼ੀਅਲ ਡਿਫਰੈਂਸ ਹੈ ਜਿਹੜਾ ਉਹ 1 ਵੋਲਟ ਲਗਾ ਦਈਏ ਤੇ ਜਿਹੜਾ ਕਰੰਟ ਹੈ ਉਹ ਕਿੰਨਾ ਆ ਜੇ 1 ਐਂਪੀਅਰ। ਆ ਦੇਖੋ ਇੱਥੋਂ ਹੀ ਇਹਦੀ ਡੈਫੀਨੇਸ਼ਨ ਬਣ ਗਈ, 1 ਓਮ ਰੈਜ਼ਿਸਟੈਂਸ ਕਦੋਂ ਹੋਊਗਾ ਜਦੋਂ ਆਪਾਂ 1 ਵੋਲਟੇਜ 1 ਵੋਲਟ ਅਪਲਾਈ ਕਰਾਂਗੇ ਤੇ 1 ਐਂਪੀਅਰ ਕਰੰਟ ਉਸ ਚੋਂ ਕੀ ਕਰੂਗਾ, ਫਲੋ ਕਰੂਗਾ ਬੱਚੇ। ਠੀਕ ਹੈ, ਇਹ ਆਪਣੀ ਹੋ ਗਈ ਇਹਦੀ ਡੈਫੀਨੇਸ਼ਨ। ਹੁਣ ਆਪਣੇ ਕੋਲੇ ਨੈਕਸਟ ਨੂਮੈਰੀਕਲ ਹੈ ਬੱਚੇ, ਆਪਾਂ ਨੂੰ ਦਿੱਤਾ ਹੋਇਆ ਪੋਟੈਂਸ਼ੀਅਲ ਡਿਫਰੈਂਸ ਬਿਟਵੀਨ ਦੀ 2 ਪੁਆਇੰਟਸ ਆਫ ਅ ਵਾਇਰ ਕੈਰਿੰਗ 2 ਐਂਪੀਅਰ ਕਰੰਟ, ਯਾਨੀ ਕਿ ਆਪਾਂ ਨੂੰ ਕਰੰਟ ਕਿੰਨਾ ਦਿੱਤਾ ਹੋਇਆ 2 ਐਂਪੀਅਰ। ਠੀਕ ਹੈ, ਇਜ਼ 0.1 ਵੋਲਟ, ਯੂਨਿਟ ਤੋਂ ਦੇਖਿਆ ਕਰੋ ਬੱਚੇ, ਇਹ ਨਹੀਂ ਕਿ ਪਹਿਲਾਂ ਪੋਟੈਂਸ਼ੀਅਲ ਡਿਫਰੈਂਸ ਦਿੱਤਾ ਤਾਂ ਆਪਾਂ ਇਹਨੂੰ ਪੋਟੈਂਸ਼ੀਅਲ ਡਿਫਰੈਂਸ ਮੰਨ ਲਾਂਗੇ, ਐਂਪੀਅਰ ਯੂਨਿਟ ਕਰੰਟ ਦਾ, ਦੈਟਸ ਵਾਈ ਕਰੰਟ ਹੋ ਗਿਆ, ਪਿੱਛੇ ਵੋਲਟ ਦਿੱਤਾ ਯਾਨੀ ਕਿ ਪੋਟੈਂਸ਼ੀਅਲ ਡਿਫਰੈਂਸ ਆਪਾਂ ਨੂੰ ਕਿੰਨਾ ਦਿੱਤਾ ਬੱਚੇ 0.1 ਵੋਲਟ। ਠੀਕ ਹੈ, ਉਸ ਤੋਂ ਬਾਅਦ ਕੈਲਕੂਲੇਟ ਦਾ ਰੈਜ਼ਿਸਟੈਂਸ, ਰੈਜ਼ਿਸਟੈਂਸ ਆਪਾਂ ਨੇ ਫਾਈਂਡ ਆਊਟ ਕਰਨਾ, ਵੀ ਓਮਸ ਲਾ ਕੀ ਕਹਿੰਦਾ ਸੀ ਬੱਚੇ, ਵੀ ਇਜ਼ ਇਕਵਲ ਟੂ ਆਈ ਆਰ, ਤਾਂ ਇਹਦੇ ਵਿੱਚੋਂ ਆਰ ਦਾ ਫਾਰਮੂਲਾ ਆਪਣੇ ਕੋਲ ਕੀ ਬਣ ਗਿਆ, ਵੀ ਅਪੋਨ ਆਈ। ਠੀਕ ਹੈ, ਵੋਲਟੇਜ ਆਪਾਂ ਨੂੰ ਕਿੰਨੀ ਦਿੱਤੀ ਹੋਈ ਹੈ 0.1, ਡਿਵਾਈਡ ਬਾਈ ਕਰੰਟ ਕਿੰਨਾ ਦਿੱਤਾ 2, ਪੁਆਇੰਟ ਹਟਾ ਕੇ ਆਪਾਂ ਕੀ ਲਗਾ ਦਾਂਗੇ ਬੱਚੇ 0। ਠੀਕ ਹੈ, ਤਾਂ ਆਪਣੇ ਕੋਲ ਕੀ ਆ ਗਿਆ 0.05 ਓਮ, ਚਾਹੇ ਇੱਦਾਂ ਲਿਖ ਲਓ ਚਾਹੇ ਇੱਦਾਂ ਲਿਖ ਲਓ ਜਿਵੇਂ ਮਰਜ਼ੀ। ਠੀਕ ਹੈ ਬੱਚੇ, ਇਹ ਆਪਣੇ ਕੋਲ ਕੀ ਆ ਗਿਆ, ਰੈਜ਼ਿਸਟੈਂਸ ਆ ਗਿਆ। ਸਿੰਪਲੀ ਅਗਰ ਤੁਹਾਨੂੰ ਫਾਰਮੂਲਾ ਪਤਾ ਹੈ ਤਾਂ ਤੁਸੀਂ ਇੱਦਾਂ ਡਿਵਾਈਡ ਕਰਨਾ, ਇਹਦੇ ਸਿੰਪਲ ਨੂਮੈਰੀਕਲਸ ਹੀ ਆਉਂਦੇ ਆ ਐਗਜ਼ਾਮ ਦੇ ਵਿੱਚ, ਕਿ ਤੁਹਾਨੂੰ 2 ਕੁਆਂਟਿਟੀਜ਼ ਕੋਈ ਵੀ ਦਿੱਤੀਆਂ ਹੋਣਗੀਆਂ, ਥਰਡ ਤੁਸੀਂ ਫਾਈਂਡ ਆਊਟ ਕਰਨੀ ਹੈ, ਆਹ ਫਾਰਮੂਲਾ ਲਗਾ ਕੇ ਚੱਲਣਾ ਤੁਸੀਂ। ਵੀ ਇਜ਼ ਇਕਵਲ ਟੂ ਆਈ ਆਰ ਹੈ, ਇਹਦੇ ਵਿੱਚੋਂ ਆਈ ਪੁੱਛਿਆ ਤਾਂ ਆਈ ਕੀ ਹੋ ਜਾਏਗਾ ਬੱਚੇ, ਆਰ ਇੱਧਰ ਆ ਕੇ ਡਿਵਾਈਡ ਹੋ ਜਾਏਗਾ, ਵੀ ਅਪੋਨ ਆਰ ਬਣ ਗਿਆ। ਅਗਰ ਇਹਦੇ ਵਿੱਚੋਂ ਤੁਹਾਨੂੰ ਆਰ ਪੁੱਛ ਲਿਆ ਤਾਂ ਆਰ ਕਰੰਟ ਇੱਥੇ ਮਲਟੀਪਲਾਈ 'ਚ ਇੱਧਰ ਆ ਕੇ ਕੀ ਹੋ ਜਾਏਗਾ, ਡਿਵਾਈਡ ਹੋ ਜਾਏਗਾ। ਯਾਨੀ ਕਿ ਇੱਕ ਤੋਂ ਹੀ ਆਪਣੇ 3 ਫਾਰਮੂਲੇ ਲੱਗੇ ਬਣ ਰਹੇ ਹੈ, ਤੁਹਾਨੂੰ ਕੋਈ ਵੀ 2 ਕੁਆਂਟਿਟੀਜ਼ ਦਿੱਤੀਆਂ ਹੋਣਗੀਆਂ ਉਸ ਦੇ ਅਕੋਰਡਿੰਗ ਤੁਸੀਂ ਕੀ ਕਰੋਗੇ, 3rd 1 ਨੂੰ ਫਾਈਂਡ ਆਊਟ ਕਰ ਲਉਂਗੇ। ਠੀਕ ਹੈ, ਹੁਣ ਨੈਕਸਟ ਟੌਪਿਕ ਹੈ ਬੱਚੇ ਗ੍ਰਾਫ। ਗ੍ਰਾਫ ਜਿਹੜਾ ਹੈਗਾ ਆਪਾਂ ਓਮਸ ਲਾ ਦੇ ਅਕੋਰਡਿੰਗ ਬਣਾਵਾਂਗੇ, ਓਮਸ ਲਾ ਦਾ ਗ੍ਰਾਫ। ਠੀਕ ਹੈ, ਆਪਣੇ ਕੋਲ ਓਮਸ ਲਾ ਕੀ ਸੀਗਾ ਬੱਚੇ, ਵੀ ਇਜ਼ ਡਾਇਰੈਕਟਲੀ ਪ੍ਰੋਪੋਰਸ਼ਨਲ ਟੂ ਆਈ ਆਰ, ਯਾਨੀ ਕਿ ਵੀ ਤੇ ਵੋਲਟੇਜ, ਅਗਰ ਆਪਾਂ ਇਸ ਸਾਈਡ 'ਤੇ ਐਕਸ ਐਕਸਿਸ 'ਤੇ ਵੋਲਟੇਜ ਲੈਂਦੇ ਹਾਂ ਯਾਨੀ ਕਿ ਪੋਟੈਂਸ਼ੀਅਲ ਡਿਫਰੈਂਸ, ਐਂਡ ਵਾਈ ਐਕਸਿਸ 'ਤੇ ਆਪਾਂ ਕੀ ਲੈਂਦੇ ਹਾਂ ਬੱਚੇ, ਕਰੰਟ ਲੈਂਦੇ ਹਾਂ ਆਈ। ਠੀਕ ਹੈ, ਤਾਂ ਇਹਦਾ ਜਿਹੜਾ ਗ੍ਰਾਫ ਹੈ ਉਹ ਕੀ ਬਣੇਗਾ, ਸਟ੍ਰੇਟ ਲਾਈਨ ਗ੍ਰਾਫ ਬਣੇਗਾ। ਇਹਦਾ ਕੁਐਸਚਨ ਕੀ ਆਏਗਾ, ਓਮਸ ਲਾ ਦਾ ਗ੍ਰਾਫ ਕੀ ਹੋਏਗਾ, ਇਟ ਵਿਲ ਬੀ ਅ ਸਟ੍ਰੇਟ ਲਾਈਨ ਪਾਸਿੰਗ ਥਰੂ ਓਰੀਜਨ, ਯਾਨੀ ਕਿ ਓਰੀਜਨ ਦੇ ਵਿੱਚੋਂ ਪਾਸ ਕਰਦੇ ਹੋਏ, ਇੱਦਾਂ ਲਿਖੋ। ਠੀਕ ਹੈ, ਓਰੀਜਨ ਦੇ ਵਿੱਚੋਂ ਪਾਸ ਕਰਦੇ ਹੋਏ ਜਦੋਂ ਤੁਹਾਡੇ ਕੋਲ ਇਹ ਸਟ੍ਰੇਟ ਲਾਈਨ ਗ੍ਰਾਫ ਆਉਂਦਾ, ਉਹ ਕੀ ਦਾ ਬੱਚੇ, ਓਮਸ ਲਾ ਦਾ। ਓਮਸ ਲਾ ਯਾਨੀ ਕਿ ਜਦੋਂ 2 ਕੁਆਂਟਿਟੀਜ਼ ਆਪਸ 'ਚ ਸਿੱਧਾ ਅਨੁਪਾਤੀ ਹੁੰਦੀਆਂ ਨੇ, ਠੀਕ ਹੈ, ਉਦੋਂ ਜਿਹੜਾ ਗ੍ਰਾਫ ਹੈ ਉਹ ਹਮੇਸ਼ਾ ਕੀ ਆਊਗਾ, ਸਟ੍ਰੇਟ ਲਾਈਨ ਆਊਗਾ। ਇਸ ਤੋਂ ਬਾਅਦ ਆਪਾਂ ਡੈਫੀਨੇਸ਼ਨਸ ਕਰਾਂਗੇ, ਗੁੱਡ ਕੰਡਕਟਰ, ਦੋਜ਼ ਸਬਸਟਾਂਸ ਵਿਚ ਹੈਵ ਵੈਰੀ ਲੋ ਇਲੈਕਟ੍ਰੀਕਲ ਰੈਜ਼ਿਸਟੈਂਸ ਆਰ ਕਾਲਡ ਕੰਡਕਟਰਸ। ਠੀਕ ਹੈ ਬੱਚੇ, ਜਿੰਨਾ ਸਬਸਟਾਂਸਿਸ ਦੇ ਵਿੱਚ ਰੈਜ਼ਿਸਟੈਂਸ ਹੈ ਜਿਹੜਾ ਬਹੁਤ ਹੀ ਜ਼ਿਆਦਾ ਲੋ ਹੁੰਦਾ, ਇਲੈਕਟ੍ਰੀਕਲ ਰੈਜ਼ਿਸਟੈਂਸ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ ਬੱਚੇ, ਗੁੱਡ ਕੰਡਕਟਰ ਕਹਿੰਦੇ ਹਾਂ। ਐਗਜ਼ਾਮਪਲ ਇਹਦੀ ਕੀ ਆ ਸਕਦੀ ਹੈ, ਸਿਲਵਰ, ਠੀਕ ਹੈ, ਕਾਪਰ, ਇਹਨਾਂ ਦੇ ਵਿੱਚ ਜਿਹੜਾ ਰੈਜ਼ਿਸਟੈਂਸ ਆ ਬਹੁਤ ਕੀ ਹੁੰਦਾ, ਘੱਟ ਹੁੰਦਾ। ਉਸ ਤੋਂ ਬਾਅਦ ਇਨਸੂਲੇਟਰਸ, ਜਿਨ੍ਹਾਂ ਦੇ ਵਿੱਚ ਇਲੈਕਟ੍ਰੀਕਲ ਰੈਜ਼ਿਸਟੈਂਸ ਹੈ ਜਿਹੜਾ ਉਹ ਕੀ ਹੁੰਦਾ, ਇਨਫਾਈਨਾਈਟ ਰੈਜ਼ਿਸਟੈਂਸ, ਚਲੋ ਤੁਸੀਂ ਪੂਰਾ ਹੀ ਲਿਖ ਲਓ ਇਹਨੂੰ, ਇਨਫਾਈਨਾਈਟ ਇਲੈਕਟ੍ਰੀਕਲ ਰੈਜ਼ਿਸਟੈਂਸ।
ਠੀਕ ਹੈ, ਜਿਨ੍ਹਾਂ ਦੇ ਵਿੱਚ ਇਲੈਕਟ੍ਰੀਕਲ ਰੈਜ਼ਿਸਟੈਂਸ ਜਿਹੜਾ ਹੈਗਾ ਬਹੁਤ ਜ਼ਿਆਦਾ ਇਨਫਾਈਨਾਈਟ ਹੁੰਦਾ ਹੈ। ਠੀਕ ਹੈ, ਇਨਫਾਈਨਾਈਟ ਮਤਲਬ ਬਹੁਤ ਜ਼ਿਆਦਾ ਰੇਂਜ ਹੁੰਦੀ ਹੈ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਇਨਸੂਲੇਟਰ। ਇਹਨਾਂ ਦੇ ਵਿੱਚੋਂ ਜਿਹੜਾ ਕਰੰਟ ਹੈ ਵਿੱਚ ਬਿਲਕੁਲ ਵੀ ਪਾਸ ਨਹੀਂ ਕਰਦਾ, ਕੰਡਕਟਰ ਦੇ ਵਿੱਚੋਂ ਕਰੰਟ ਹੈ ਜਿਹੜਾ ਉਹ ਬਹੁਤ ਜ਼ਿਆਦਾ ਪਾਸ ਕਰ ਜਾਂਦਾ, ਕਿਉਂਕਿ ਇਹਦੇ ਵਿੱਚ ਕੋਈ ਰੁਕਾਵਟ ਨਹੀਂ ਹੁੰਦੀ, ਕੋਈ ਰੈਜ਼ਿਸਟੈਂਸ ਨਹੀਂ ਹੁੰਦਾ। ਠੀਕ ਹੈ ਬੱਚੇ, ਅਤੇ ਇੱਕ ਆਪਣੇ ਕੋਲ ਹੁੰਦੇ ਆ ਸੈਮੀ ਕੰਡਕਟਰ। ਸੈਮੀ ਕੰਡਕਟਰ ਦੇ ਵਿੱਚ ਰੈਜ਼ਿਸਟੈਂਸ ਹੈ ਜਿਹੜਾ ਉਹ ਹਾਈ ਹੁੰਦਾ, ਮਤਲਬ ਇਹਦੇ ਨਾਲੋਂ ਕੰਡਕਟਰ ਨਾਲੋਂ ਹਾਈ ਹੁੰਦਾ, ਬਟ ਇਨਸੂਲੇਟਰ ਨਾਲੋਂ ਲੋ ਹੁੰਦਾ। ਉਹਨਾਂ ਦਾ ਮਤਲਬ ਕੀ ਹੈ, ਉਹਦੇ ਵਿੱਚੋਂ ਲਿਟਲ ਬਿਟ ਕਰੰਟ ਹੈ ਜਿਹੜਾ ਉਹ ਪਾਸ ਕਰ ਜਾਂਦਾ। ਦੈਟ ਇਜ਼ ਆਲ ਫੋਰ ਟੂਡੇ, ਆਈ ਵਿਲ ਸੀ ਯੂ ਇਨ ਨੈਕਸਟ ਕਲਾਸ, ਥੈਂਕ ਯੂ।